ਹੈਲੋ एवरीवन ਵੈਲਕਮ ਟੂ ਸਟੱਡੀ ਸ਼ੌਰਟਕਟਸ ਹੇਅਰ ਸਟੱਡੀ ਬਿਕਮਸ ਈਜ਼ੀਅਰ। ਤੇ ਇੱਕ ਹੋਰ ਇੰਪੋਰਟੈਂਟ ਨੋਟੀਫਿਕੇਸ਼ਨ ਜਿਹੜਾ ਅੱਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਦਿੱਤਾ ਗਿਆ ਹੈ 6 ਦਸੰਬਰ 2020 ਨੂੰ। ਦੇਖੋ ਇਸ ਦੇ ਵਿੱਚ ਕੀ ਦਿੱਤਾ ਗਿਆ ਹੈ ਕਿ ਇਸ ਦੇ ਵਿੱਚ ਲਿਖਿਆ ਹੈ ਕਿ ਕੁੱਲ ਪ੍ਰਸ਼ਨ ਜਿੰਨੇ ਹਨ ਉਹਦੇ ਅੱਧੇ ਪ੍ਰਸ਼ਨ ਯਾਨੀ ਕਿ 50% ਪ੍ਰਸ਼ਨ ਜਿਹੜੇ ਆ ਤੁਹਾਨੂੰ ਇੱਥੇ ਹੱਲ ਕਰਨੇ ਹਨ। ਯਾਨੀ ਕਿ ਤੁਹਾਨੂੰ ਇਹ ਪ੍ਰਸ਼ਨ ਕਿਸ ਤਰ੍ਹਾਂ ਹੱਲ ਕਰਨੇ ਹਨ ਦਸੰਬਰ 2020 ਦੀਆਂ ਆਨਲਾਈਨ ਪ੍ਰੀਖਿਆਵਾਂ ਦੇ ਵਿੱਚ, ਉਹ ਇੱਥੇ ਇਸ ਦੇ ਵਿੱਚ ਦੱਸਿਆ ਗਿਆ ਹੈ ਕਿ ਕੁੱਲ ਪ੍ਰਸ਼ਨਾਂ ਵਿੱਚੋਂ ਕੁੱਲ ਅੱਧੇ ਪ੍ਰਸ਼ਨ ਜਿਹੜੇ ਆ ਉਹ ਹੱਲ ਕਰਨੇ ਹਨ। ਸਾਰੇ ਪ੍ਰਸ਼ਨਾਂ ਦੇ ਅੰਕ ਜਿਹੜੇ ਆ ਉਹ ਬਰਾਬਰ ਹੋਣਗੇ। ਦੇਖੋ ਮੈਂਸ਼ਨ ਹੈ ਇੱਥੇ ਜਿੰਨੇ ਵੀ ਕੁਐਸਚਨ ਉਹਨਾਂ ਦੇ ਜਿਹੜੇ ਨੰਬਰ ਹੋਣਗੇ ਉਹ ਬਰਾਬਰ ਨੰਬਰ ਹੋਣਗੇ। ਤੇ ਜਿਹੜੇ ਕੁਐਸਚਨ ਪੇਪਰ ਦਾ ਟੋਟਲ ਜਿਹੜਾ ਹੋਏਗਾ ਨੰਬਰ, ਜਿਵੇਂ 100 ਨੰਬਰ ਦਾ ਕੁਐਸਚਨ ਪੇਪਰ ਹੈ ਤਾਂ ਉਹ ਉਨੇ ਹੀ ਟੋਟਲ ਨੰਬਰ ਦਾ ਹੋਏਗਾ ਜਿੰਨਾ ਕੁਐਸਚਨ ਪੇਪਰ ਦੇ ਉੱਪਰ ਲਿਖਿਆ ਹੋਏਗਾ। ਜੇਕਰ ਪ੍ਰਸ਼ਨ ਪੱਤਰ ਵਿੱਚ ਸੈਕਸ਼ਨ ਬਣੇ ਹੋਏ ਹਨ ਤਾਂ ਤੁਹਾਨੂੰ ਉਹ ਸੈਕਸ਼ਨ ਜਿਹੜੇ ਇਗਨੋਰ ਕਰਨੇ ਹਨ, ਨਜ਼ਰਅੰਦਾਜ਼ ਕਰਨੇ ਹਨ। ਤੁਹਾਡੇ ਲਈ ਕੋਈ ਵੀ ਸੈਕਸ਼ਨ ਨਹੀਂ ਹੈ, ਤੁਹਾਡੇ ਲਈ ਬਸ ਟੋਟਲ ਕੁਐਸਚਨ ਆਫ ਨੰਬਰਸ ਹੋਣਗੇ ਜਿਹਦਾ 50% ਤੁਹਾਨੂੰ ਇੱਥੇ ਹੱਲ ਕਰਨਾ ਹੈ। ਜੇਕਰ ਪ੍ਰਸ਼ਨ ਪੱਤਰ ਵਿੱਚ ਲਾਜ਼ਮੀ ਪ੍ਰਸ਼ਨਾਂ ਦੀ ਹਦਾਇਤ ਹੈ, ਕਈ ਵਾਰ ਜਿਹੜਾ ਹੁੰਦਾ ਇੱਕ ਸੈਕਸ਼ਨ ਹੁੰਦਾ ਜਿਹਦੇ ਵਿੱਚ ਆਪਾਂ ਨੂੰ ਲਾਜ਼ਮੀ ਪ੍ਰਸ਼ਨਾਂ ਦਾ ਇੱਕ ਹਦਾਇਤ ਹੁੰਦੀ ਹੈ, ਸ਼ੋਰਟ ਕੁਐਸਚਨ ਹੁੰਦੇ ਆ ਜਿਹਦੇ ਵਿੱਚ ਲਾਜ਼ਮੀ ਆਪਾਂ ਨੂੰ ਕੋਈ 12 ਚੋਂ 10 ਜਾਂ ਫਿਰ 10 ਚੋਂ 8 ਇੱਦਾਂ ਕਰਕੇ ਕੁਝ ਕੁਐਸਚਨ ਜਿਹੜੇ ਆ ਉਹ ਦਿੱਤੇ ਹੁੰਦੇ ਆ ਕਰਨ ਲਈ। ਇਸ ਦਾ ਭਾਵ ਇਹ ਹੈ ਕਿ ਆਪਾਂ ਨੇ ਉਸਨੂੰ ਲਾਜ਼ਮੀ ਨਹੀਂ ਮੰਨਣਾ ਹੈਗਾ ਤੇ ਉਹਨਾਂ ਨੂੰ ਵੀ ਲਾਜ਼ਮੀ ਦੀ ਜਿਹੜੀ ਹਦਾਇਤ ਹੈਗੀ ਆ ਉਸਨੂੰ ਇਗਨੋਰ ਕਰਕੇ ਚੱਲਣਾ ਹੈ। ਕੋਈ ਵੀ ਕੁਐਸਚਨ ਕੰਪਲਸਰੀ ਨਹੀਂ ਹੈ। ਅਗਰ ਤੁਹਾਨੂੰ 8 ਕੁਐਸਚਨ ਆਉਂਦੇ ਹਨ ਤਾਂ ਉਹਨਾਂ ਵਿੱਚੋਂ ਕੋਈ ਵੀ 50% ਕਰਕੇ ਕੋਈ ਵੀ 4 ਕੁਐਸਚਨ ਜਿਹੜਾ ਹੈਗਾ ਤੁਸੀਂ ਉੱਥੇ ਹੱਲ ਕਰ ਸਕਦੇ ਹੋ। ਜੇਕਰ ਪ੍ਰਸ਼ਨ ਦੇ ਸਾਹਮਣੇ ਅੰਕ ਦਰਸਾਏ ਹਨ ਤਾਂ ਇਸ ਨੂੰ ਵੀ ਨਜ਼ਰਅੰਦਾਜ਼ ਕਰਨੇ ਹਨ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਹੈ ਕਿ ਅੰਕ ਸਾਰੇ ਪ੍ਰਸ਼ਨਾਂ ਦੇ ਬਰਾਬਰ ਹੋਣਗੇ। ਤਾਂ ਅਗਰ ਕਿਸੇ ਕੁਐਸਚਨ ਦੇ ਸਾਹਮਣੇ ਕੋਈ ਅੰਕ ਲਿਖਿਆ ਹੋਇਆ ਤਾਂ ਤੁਸੀਂ ਉਸਨੂੰ ਇਗਨੋਰ ਕਰੋਗੇ। ਜੇ ਕੋਈ ਪ੍ਰਸ਼ਨ ਦਾ ਅੱਧ ਦਸ਼ਮਲਵ ਵਿੱਚ ਆਉਂਦਾ ਹੈ ਤਾਂ ਉਸ ਨੂੰ ਨਜ਼ਰਅੰਦਾਜ਼ ਕਰਨਾ ਹੈ। ਜਿਵੇਂ ਆਪਣੇ ਪਾਸ 9 ਜਿਹੜੇ ਟੋਟਲ ਨੰਬਰ ਆਫ ਕੁਐਸਚਨਸ ਹੋਣਗੇ 9, ਤਾਂ ਉਹਦਾ ਅਗਰ ਆਪਾਂ ਹਾਫ ਕਰੀਏ ਤਾਂ ਉਹਦਾ ਆਉਂਦਾ ਹੈ 4.5। ਤਾਂ 4.5 ਦੇ ਵਿੱਚ 0.5 ਜਿਹੜਾ ਹੈ ਤੁਸੀਂ ਇਗਨੋਰ ਕਰਕੇ ਚੱਲੋਗੇ ਤੇ ਟੋਟਲ ਨੰਬਰ ਆਫ ਕੁਐਸਚਨਸ ਤੁਸੀਂ ਉੱਥੇ 4 ਹੀ ਹੱਲ ਕਰੋਗੇ। ਇਹਨਾਂ ਨੇ ਇੱਕ ਉਦਾਹਰਨ ਵੀ ਦਿੱਤੀ ਹੈ, ਉਸ ਉਦਾਹਰਨ ਤੋਂ ਤੁਸੀਂ ਚੰਗੀ ਤਰ੍ਹਾਂ ਸਮਝ ਜਾਓਗੇ। ਉਦਾਹਰਨ ਦੇ ਤੌਰ ਤੇ ਜੇਕਰ ਪ੍ਰਸ਼ਨ ਵਿੱਚ 3 ਸੈਕਸ਼ਨ ਹਨ, 3 ਅਗਰ ਤੁਹਾਡੇ ਸੈਕਸ਼ਨ ਹਨ, ਸੈਕਸ਼ਨ A ਅਤੇ B ਵਿੱਚ 4 ਪ੍ਰਸ਼ਨ ਹਨ ਅਤੇ ਸੈਕਸ਼ਨ C ਦੇ ਵਿੱਚ ਇੱਕ ਛੋਟੇ ਪ੍ਰਸ਼ਨਾਂ ਵਾਲਾ ਇੱਕ ਪ੍ਰਸ਼ਨ ਹੈ ਅਤੇ ਕੁੱਲ ਅੰਕ ਜਿਹੜੇ ਆ ਉਹ 100 ਹਨ, ਤਾਂ ਕੁੱਲ 9 ਪ੍ਰਸ਼ਨ ਹੋ ਗਏ ਇੱਥੇ, 4 A ਦੇ, 4 B ਦੇ ਤੇ ਇੱਕ ਪ੍ਰਸ਼ਨ ਜਿਹੜਾ ਹੋ ਗਿਆ ਉਹ ਸੈਕਸ਼ਨ C ਦਾ। ਤਾਂ ਟੋਟਲ ਜਿਹੜੇ ਤੁਹਾਡੇ 9 ਕੁਐਸਚਨ ਹੋ ਗਏ। ਇਹਨਾਂ ਵਿੱਚੋਂ ਕੋਈ ਵੀ 4 ਪ੍ਰਸ਼ਨ ਤੁਸੀਂ ਇੱਥੇ ਹੱਲ ਕਰੋਗੇ। ਯਾਨੀ ਕਿ 9 ਪ੍ਰਸ਼ਨਾਂ ਦਾ ਅਗਰ ਆਪਾਂ ਅੱਧ ਕਰਕੇ ਦੇਖੀਏ 4.5 ਬਣਦਾ ਹੈ। 0.5 ਨੂੰ ਤੁਸੀਂ ਇਗਨੋਰ ਕਰੋਗੇ ਤਾਂ ਸਿਰਫ 4 ਨੰਬਰ ਆਫ ਕੁਐਸਚਨ ਜਿਹੜੇ ਤੁਸੀਂ ਉੱਥੇ ਹੱਲ ਕਰਕੇ ਆਓਗੇ। ਸਾਰੇ ਪ੍ਰਸ਼ਨਾਂ ਦੇ ਨੰਬਰ ਬਰਾਬਰ ਹੋਣਗੇ। ਇਸ ਉਦਾਹਰਨ ਦੇ ਹਿਸਾਬ ਦੇ ਨਾਲ ਹਰ ਪ੍ਰਸ਼ਨ ਦਾ ਨੰਬਰ ਜਿਹੜੇ ਹੈਗੇ ਆ 25 ਬਣਦੇ ਹਨ। ਪ੍ਰਸ਼ਨ ਪੱਤਰ ਵਿੱਚ ਕੁੱਲ ਪ੍ਰਸ਼ਨਾਂ ਦੀ ਗਿਣਤੀ ਅਤੇ ਵਿਦਿਆਰਥੀਆਂ ਦੁਆਰਾ ਹੱਲ ਕੀਤੇ ਗਏ ਪ੍ਰਸ਼ਨਾਂ ਦੀ ਗਿਣਤੀ ਹੇਠ ਲਿਖੀ ਸਾਰਣੀ ਅਨੁਸਾਰ ਹੋਵੇਗੀ। ਤਾਂ ਅੱਗੇ ਉਹਨਾਂ ਨੇ ਸਾਰਣੀ ਦਿੱਤੀ ਹੋਈ ਹੈ ਕਿ ਅਗਰ 10 ਪ੍ਰਸ਼ਨ ਨੇ ਤਾਂ ਤੁਸੀਂ ਉਹਦੇ 5 ਕੁਐਸਚਨ ਹੱਲ ਕਰੋਗੇ। ਅਗਰ 9 ਤੁਹਾਨੂੰ ਟੋਟਲ ਕੁਐਸਚਨ ਆਉਂਦੇ ਆ ਤਾਂ 4 ਹੱਲ ਕਰੋਗੇ। ਅਗਰ 8 ਕੁਐਸਚਨ ਆਉਂਦੇ ਆ ਤਾਂ ਵੀ ਤੁਹਾਨੂੰ 4 ਕੁਐਸਚਨ ਹੱਲ ਕਰਨੇ ਆ। ਅਗਰ 7 ਆਉਂਦੇ ਆ ਤਾਂ ਤੁਹਾਨੂੰ 3 ਕੁਐਸਚਨ ਹੱਲ ਕਰਨੇ ਨੇ। ਅਗਰ 6 ਆਉਂਦੇ ਆ ਫਿਰ ਵੀ ਤੁਹਾਨੂੰ 3 ਕੁਐਸਚਨ ਹੱਲ ਕਰਨੇ ਆ। ਅਗਰ 5 ਤੁਹਾਨੂੰ ਟੋਟਲ ਨੰਬਰ ਆਫ ਕੁਐਸਚਨ ਪੇਪਰ 'ਚ ਹੈਗੇ ਆ ਤਾਂ ਤੁਹਾਨੂੰ 2 ਕੁਐਸਚਨ ਹੱਲ ਕਰਨੇ ਨੇ। ਜੇ 4 ਤੁਹਾਨੂੰ ਕੁਐਸਚਨ ਆਉਂਦੇ ਨੇ ਤਾਂ ਵੀ ਤੁਸੀਂ 2 ਨੰਬਰ ਆਫ ਕੁਐਸਚਨ ਹੀ ਜਿਹੜੇ ਹੈਗੇ ਨੇ ਉਹ ਸੋਲਵ ਕਰੋਗੇ। ਇੱਥੇ ਇੱਕ ਹੋਰ ਇੰਪੋਰਟੈਂਟ ਗੱਲ ਮੈਂ ਦੱਸ ਦੇਵਾਂ ਜੋ ਪਿਛਲੀ ਵਾਰ ਬਹੁਤ ਸਾਰੇ ਬੱਚਿਆਂ ਦਾ ਡਾਊਟ ਰਿਹਾ ਤੇ ਬਾਅਦ ਵਿੱਚ ਬੱਚਿਆਂ ਨੇ ਬਹੁਤ ਸਾਰੀ ਗੜਬੜੀ ਕਰ ਦਿੱਤੀ ਸੀਗੀ। ਇਸ ਵਾਰ ਤੁਸੀਂ ਇਹ ਗੜਬੜੀ ਨਾ ਕਰਨਾ। ਫੋਰ ਐਗਜ਼ਾਮਪਲ ਤੁਹਾਡੇ ਕੁਐਸਚਨ ਦੇ ਵਿੱਚ ਇੱਕ ਜਿਹੜਾ ਛੋਟੇ ਪ੍ਰਸ਼ਨਾਂ ਵਾਲਾ ਇੱਕ ਕੁਐਸਚਨ ਹੁੰਦਾ ਜਿਹਦੇ ਵਿੱਚ ਫੋਰ ਐਗਜ਼ਾਮਪਲ ਕਿ ਮੰਨ ਲਓ 12 ਪ੍ਰਸ਼ਨ ਤੁਹਾਨੂੰ ਆਉਂਦੇ ਨੇ ਤੇ ਉਹਦੇ ਵਿੱਚੋਂ ਤੁਹਾਨੂੰ ਲਿਖਿਆ ਹੁੰਦਾ ਕਿ 10 ਪ੍ਰਸ਼ਨ ਜਿਹੜੇ ਹੈਗੇ ਨੇ ਉਹ ਕਰਨੇ ਨੇ। ਦੇਖੋ ਲਾਜ਼ਮੀ ਵਾਲੀ ਕੰਡੀਸ਼ਨ ਤਾਂ ਇੱਥੇ ਖਤਮ ਹੈ, ਕਿਉਂਕਿ ਉਹ ਕੀ ਹੁੰਦਾ ਸੀਗਾ ਕਿ ਘੱਟੋ ਘੱਟ 10 ਤਾਂ ਲਾਜ਼ਮੀ ਤੁਹਾਨੂੰ ਕਰਨੇ ਹਨ। ਲਾਜ਼ਮੀ ਵਾਲੀ ਜਿਹੜੀ ਹਦਾਇਤ ਇੱਥੇ ਖਤਮ ਹੈਗੀ ਆ। ਇਸ ਕਰਕੇ ਅਗਰ ਤੁਸੀਂ 9ਵਾਂ ਕੁਐਸਚਨ ਚੂਜ਼ ਕਰਦੇ ਹੋ ਛੋਟੇ ਪ੍ਰਸ਼ਨਾਂ ਵਾਲਾ ਹੱਲ ਕਰਨ ਲਈ, 9ਵਾਂ ਪ੍ਰਸ਼ਨ ਤੁਸੀਂ ਚੂਜ਼ ਕਰਦੇ ਹੋ ਕਰਨ ਲਈ, ਤਾਂ ਤੁਹਾਨੂੰ ਕੀ ਕਰਨਾ ਪਏਗਾ, ਇੱਕ ਤਾਂ ਉਹਦੇ 12 ਦੇ 12 ਸੈੱਟ ਕਰਨੇ ਪੈਣਗੇ। ਇਹ ਨਹੀਂ ਹੈ ਕਿ ਤੁਸੀਂ ਕੋਈ ਵੀ 10 ਕਰ ਦੋਗੇ, ਤੁਹਾਨੂੰ 12 ਦੇ 12 ਕੁਐਸਚਨ ਹੱਲ ਕਰਨੇ ਪੈਣਗੇ। ਤੇ ਇੱਥੇ ਇੱਕ ਹੋਰ ਇੰਪੋਰਟੈਂਟ ਗੱਲ ਇਹ ਹੈ ਕਿ ਅਗਰ ਤੁਸੀਂ ਉਹਦੇ 12 ਦੇ 12 ਪਾਰਟ ਸੋਲਵ ਕਰਦੇ ਹੋ ਤਾਂ ਉਹ ਇਹ ਨਹੀਂ ਮੰਨਿਆ ਜਾਏਗਾ ਕਿ ਤੁਸੀਂ 12 ਕੁਐਸਚਨ ਹੱਲ ਕਰ ਲਏ। ਨਹੀਂ, ਤੁਸੀਂ ਉਹਦੇ 12 ਦੇ 12 ਜੇ ਤੁਸੀਂ ਉਹਦੇ ਜਿਹੜੇ ਆਪਸ਼ਨ ਹੈਗੇ ਆ, ਕੁਐਸਚਨ ਹੈਗੇ ਆ ਉਹ ਸੋਲਵ ਕਰੋਗੇ ਤਾਂ ਸੋਲਵ ਕਰਨ ਤੋਂ ਬਾਅਦ ਤੁਹਾਡਾ ਮੰਨਿਆ ਇਹੀ ਜਾਏਗਾ ਕਿ ਤੁਹਾਨੇ ਇੱਕ ਪ੍ਰਸ਼ਨ ਹੱਲ ਕੀਤਾ ਹੈ, ਕਿਉਂਕਿ 9ਵੇਂ ਪ੍ਰਸ਼ਨ ਦੇ ਅੰਡਰ ਉਹਦੇ ਪਾਰਟਸ ਆ ਜਾਂਦੇ ਨੇ ਉਹ 12। ਤਾਂ 12 ਅਗਰ ਤੁਸੀਂ ਕੁਐਸਚਨ ਸੋਲਵ ਕਰਦੇ ਹੋ ਤਾਂ ਇਹੀ ਮੰਨਿਆ ਜਾਏਗਾ ਕਿ ਤੁਹਾਨੇ ਇੱਕ ਪ੍ਰਸ਼ਨ ਹੱਲ ਕੀਤਾ ਹੈ। ਤਾਂ ਇਸ ਤੋਂ ਇਲਾਵਾ 3 ਪ੍ਰਸ਼ਨ ਤੁਹਾਨੂੰ ਹੋਰ ਵੱਡੇ ਹੱਲ ਕਰਨੇ ਪੈਣਗੇ। ਤਾਂ ਮੇਰੀ ਇੱਥੇ ਸੁਜੈਸ਼ਨ ਤੁਹਾਨੂੰ ਇਹੀ ਹੈ, ਕਿਉਂਕਿ ਟਾਈਮ ਜਿਹੜਾ 2.5 ਘੰਟੇ ਹੀ ਹੈ, ਤਾਂ ਜੇ ਤੁਸੀਂ ਇੰਨੇ ਜਿਹੜੇ 12 ਕੁਐਸਚਨ ਹੈ ਉਸਨੂੰ ਹੱਲ ਕਰਨ ਦੇ ਵਿੱਚ ਨਾ ਪਾਓ ਤਾਂ ਜ਼ਿਆਦਾ ਬੈਟਰ ਹੈ। ਤੁਸੀਂ ਬਾਕੀ ਜਿਹੜੇ ਸੈਕਸ਼ਨਸ ਦੇ ਵਿੱਚੋਂ ਕੋਈ ਵੀ 4 ਪ੍ਰਸ਼ਨ ਜਿਹੜੇ ਆ ਚੂਜ਼ ਕਰਕੇ ਉਹ ਕਰ ਸਕਦੇ ਹੋ। ਤੇ ਇਹ ਸੀਗੀ ਜੀ ਅੱਜ ਦੀ ਇੰਪੋਰਟੈਂਟ ਇਨਫੋਰਮੇਸ਼ਨ ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਜਾਰੀ ਕੀਤੀ ਗਈ ਸੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਪਲੀਜ਼ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਥੈਂਕ ਯੂ।